ਸੋਨੇ ਅਤੇ ਚਾਂਦੀ ਦੀ ਜੁੱਤੀ। ਸੋ ਤੁਸੀਂ ਕਦੇ ਪਹਿਲਾਂ ਵੀ ਨਹੀਂ ਸੁਣੀ ਹੋਣੀ। ਕੋਲੇ ਕਹਿੰਦੇ ਵੀ ਚਾਂਦੀ ਦੀ ਸੋਨੇ ਜੁੱਤੀਆਂ ਬਣਦੀਆਂ ਨੇ, ਇਹ ਕੀ ਵੈਸੇ ਹੀ ਕਿਸੇ ਨੂੰ ਛੱਡਤੀ ਕਿ ਸਹੀ ਗੱਲ ਆ? ਬਿਲਕੁਲ ਸਹੀ ਸੁਣਿਆ ਜੀ ਤੁਸੀਂ। ਦੇਖੋ ਦੱਸੋ ਵੀ ਇਹ ਜਿਹੜੀ ਜੁੱਤੀ ਹੈ ਚਾਂਦੀ ਦੀ ਹੈ, ਚਮਕ ਮਾਰਦੀ ਹੈ ਪੂਰੀ, ਤੇ ਘੱਟੋ ਘੱਟ ਕਿੰਨੇ ਕੁ ਦੀ ਹੋਊਗੀ ਇਹ? ਇਹ 20,000 ਰੁਪਏ ਦੀ ਹੈ। 20,000 ਦੀ। ਕਹਿੰਦੇ ਨੇ ਕਿ ਚਾਂਦੀ ਦੀ ਜੁੱਤੀ ਪੈਂਦੀ ਹੈ ਸੋਨੇ ਦੇ ਸੈੱਟ ਦੇ ਭਾਰੀ, ਸਾਰੇ ਕਰ ਲਓ ਆਪਣੀ ਆਪਣੀ ਟੋਰ ਕੱਢਣ ਦੀ ਤਿਆਰੀ। ਅੱਛਾ, ਇੱਕ ਪਾਸੇ ਸੋਨੇ ਦਾ 2 ਲੱਖ ਦਾ ਸੈੱਟ ਪਿਆ ਹੋਵੇ, ਇੱਕ ਪਾਸੇ 20,000 ਦੀ ਜੁੱਤੀ ਪਈ ਹੋਵੇ, ਲੋਕ ਜੁੱਤੀ ਨੂੰ ਦੇਖਦੇ ਨੇ, ਸੈੱਟ ਨੂੰ ਨਹੀਂ ਦੇਖਦੇ ਹੈਗੇ। ਆ ਦੇਖੋ ਜੀ, ਇਹ ਹੈਗੀ ਹੈ ਸੋਨੇ ਦੀ ਜੁੱਤੀ, ਇਹ ਵੀ ਲੇਡੀ ਹੈ। ਇਹ ਕਿੰਨੇ ਕੁ ਤੋਲੇ ਦੀ ਸੋਨਾ ਲੱਗ ਜਾਂਦਾ ਇਹਦੇ ਉੱਪਰ? ਇਹਨੂੰ ਲੱਗ ਜਾਂਦਾ 10 ਤੋਂ 11 ਤੋਲੇ ਜੀ। ਤੇ ਫਿਰ ਤਕੜੇ ਅਮੀਰ ਲੋਕ ਤਾਂ ਫਿਰ ਲੋਕਾਂ ਦਾ ਰੱਖ ਰਹੇ ਸਾਂਭ ਸਾਂਭ ਜੁੱਤੀਆਂ, ਨਾ ਵੀ ਕਿਤੇ ਕੋਈ ਚੋਰੀ ਵੀ ਨਾ ਹੋ ਜੇ। ਝਾਂਜਰਾਂ ਦੀ ਜਗ੍ਹਾ ਹੁਣ ਜੁੱਤੀਆਂ ਲੋਕ ਵਿਆਹ ਸ਼ਾਦੀਆਂ ਦੇ ਵਿੱਚ ਦਿੰਦੇ ਨੇ ਆਪਣੀਆਂ ਕੁੜੀਆਂ ਨੂੰ। ਸੋਨੇ ਦੀ ਬਣਾ ਕੇ ਲੈ ਕੇ ਜਾਂਦਾ, ਅਗਲਾ ਕਹਿੰਦਾ ਯਾਰ ਦੱਸੀ ਨਾ ਕਿਸੇ ਨੂੰ ਵੀ ਮੈਂ ਸੁੱਤੀ ਸੋਨੇ ਦੀ ਬਣਵਾਈ ਆ, ਕਹਿੰਦੇ ਕਹਿੰਦਾ ਚੋਰ ਮੁਗਲ ਆ ਜਾਣਾ। ਇਹ ਤਾਂ ਹੁੰਦਾ ਹੀ ਹੈ ਜੀ ਲੋਕਾਂ ਨੂੰ ਫਿਰ ਇੰਨਾ ਕੁ ਤਾਂ। ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਲੋਕ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘਾਲਾ। ਅਕਸਰ ਅਸੀਂ ਕਹਾਵਤ ਸੁਣਦੇ ਹਾਂ ਪੰਜਾਬੀਆਂ ਦੇ ਸ਼ੌਂਕ ਵੱਖਰੇ, ਸੋ ਅੱਜ ਤੁਹਾਨੂੰ ਅਸੀਂ ਇੱਕ ਇਸ ਤਰ੍ਹਾਂ ਦੇ ਸ਼ੌਂਕ ਦੀ ਗੱਲ ਕਰਾਂਗੇ ਕਿ ਤੁਸੀਂ ਇਸ ਤਰ੍ਹਾਂ ਦੀ ਗੱਲ ਪਹਿਲਾਂ ਕਦੇ ਨਹੀਂ ਸੁਣੀ ਹੋਣੀ। ਸੋ ਅੱਜ ਅਸੀਂ ਇੱਕ ਮਲੇਰਕੋਟਲਾ ਦੇ ਵਿੱਚ ਤੁਹਾਨੂੰ ਇੱਕ ਜੁੱਤੇ ਦੀ ਦੁਕਾਨ 'ਤੇ ਲੈ ਕੇ ਆਏ ਹਾਂ, ਤੁਹਾਨੂੰ ਜੁੱਤੇ ਦੀ ਦੁਕਾਨ ਦਿਖਾਵਾਂਗੇ। ਤੁਸੀਂ ਇਸ ਤਰ੍ਹਾਂ ਦੀ ਵੀਡੀਓ, ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਪਹਿਲਾਂ ਕਦੇ ਵੀ ਨਹੀਂ ਜਿਹੜੀਆਂ ਸੁਣੀ ਹੋਣੀਆਂ। ਸੋ ਅੱਜ ਇੱਕ ਵਿਸ਼ੇਸ਼ ਤਰ੍ਹਾਂ ਦੀ ਤੁਹਾਨੂੰ ਜਿਹੜੀ ਕਿ ਚੀਜ਼ ਦਿਖਾਉਣ ਲੱਗੇ ਹਾਂ। ਮਲੇਰਕੋਟਲਾ ਸ਼ਹਿਰ ਪੁਰਾਤਨ ਸ਼ਹਿਰ ਹੈ, ਰਾਜਿਆਂ ਮਹਾਰਾਜਿਆਂ ਦਾ ਸ਼ਹਿਰ ਹੈ, ਜਿੱਥੇ ਕਿ ਕਾਫੀ ਜਿਹੜੀਆਂ ਕਿ ਪੁਰਾਤਨ ਚੀਜ਼ਾਂ, ਵਿਰਾਸਤੀ ਚੀਜ਼ਾਂ ਜਿਹੜੀਆਂ ਅੱਜ ਵੀ ਮਲੇਰਕੋਟਲਾ ਆਪਣੇ ਵਿੱਚ ਸਾਂਭੀ ਬੈਠਾ। ਜੁੱਤੀਆਂ ਦੀਆਂ ਦੀ ਗੱਲ ਕਰੀਏ ਤਾਂ ਦੁਨੀਆਂ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਮਲੇਰਕੋਟਲਾ ਜੁੱਤੀਆਂ ਦੇ ਵਿੱਚ ਮਸ਼ਹੂਰ ਹੈ। ਪਰ ਇੱਕ ਹੋਰ ਵਿਸ਼ੇਸ਼ ਗੱਲ ਜਿਹੜੀ ਕਿ ਦੇਖੀ ਗਈ ਹੈ ਕਿ ਸੋਨੇ ਅਤੇ ਚਾਂਦੀ ਦੀ ਜੁੱਤੀ। ਸੋ ਤੁਸੀਂ ਕਦੇ ਪਹਿਲਾਂ ਵੀ ਨਹੀਂ ਸੁਣੀ ਹੋਣੀ। ਮਲੇਰਕੋਟਲਾ ਵਿੱਚ ਪਿਛਲੇ ਦਿਨਾਂ ਦੇ ਵਿੱਚ ਸਾਡੇ ਇੱਕ ਸਾਹਮਣੇ ਗੱਲ ਆਈ ਵੀ ਮਲੇਰਕੋਟਲਾ ਵਿੱਚ ਸੋਨੇ ਅਤੇ ਚਾਂਦੀ ਦੀਆਂ ਜੁੱਤੀਆਂ ਬਣਦੀਆਂ ਨੇ। ਸੋ ਅਸੀਂ ਦੁਕਾਨ 'ਤੇ ਆਏ ਹਾਂ, ਸਾਡੇ ਨਾਲ ਵੀਰ ਹਾਜ਼ਰ ਨੇ, ਸਾਰੀ ਗੱਲਬਾਤ ਕਰਾਂਗੇ, ਜਾਣਕਾਰੀ ਹਾਸਲ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਜਿਹੜੀ ਜੁੱਤੀਆਂ ਚਾਂਦੀ ਦੀਆਂ ਸੋਨੇ ਦੀਆਂ ਬਣਦੀਆਂ ਨੇ। ਸੋ ਸਾਡੇ ਨਾਲ ਦੁਕਾਨ ਦੇ ਓਨਰ ਜਿਹੜੇ ਹਾਜ਼ਰ ਨੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਬਸ ਵਧੀਆ ਜੀ। ਕੀ ਨਾਮ ਆ ਜੀ ਤੁਹਾਡਾ? ਉਸਮਾਨ ਅਲੀ ਹੈ ਜੀ ਮੇਰਾ ਨਾਮ। ਅੱਛਾ, ਅਸੀਂ ਗੱਲ ਸੁਣੀ ਸੀ ਇੱਕ, ਕਹਿੰਦੇ ਵੀ ਉਸਮਾਨ ਅਲੀ ਕੋਲੇ ਕਹਿੰਦੇ ਵੀ ਚਾਂਦੀ ਦੀ ਸੋਨੇ ਜੁੱਤੀਆਂ ਬਣਦੀਆਂ ਨੇ, ਇਹ ਕੀ ਵੈਸੇ ਹੀ ਕਿਸੇ ਨੂੰ ਛੱਡਤੀ ਕਿ ਸਹੀ ਗੱਲ ਆ? ਬਿਲਕੁਲ ਸਹੀ ਸੁਣਿਆ ਤੁਸੀਂ। ਅੱਛਾ, ਹਾਂਜੀ, ਬੜੇ ਹੈਰਾਨ ਸੁਣੇ ਵੀ ਗਹਿਣੇ ਸੁਣੇ ਆਪਾਂ ਨਾ, ਆਮ ਹੀਰੇ ਸੁਣੇ ਆ, ਸੋਨੇ ਦਾ ਡਾਇਮੰਡ ਦੀ ਗੱਲ ਹੁੰਦੀ ਆ ਜਾਂ ਸੋਨੇ ਦੇ ਬਿਸਕੁਟ ਦੀ ਗੱਲ ਸੁਣ ਲੈਂਦੇ ਆ, ਪਰ ਜੁੱਤੀਆਂ ਪਹਿਲੀ ਵਾਰੀ ਸੁਣੇ ਨੇ ਸੋਨੇ ਦੀਆਂ? ਹਾਂਜੀ ਹਾਂਜੀ, ਅਸਲ 'ਚ ਜੁੱਤੀਆਂ ਝਾਂਜਰਾਂ ਦੀ ਜਗ੍ਹਾ ਹੁਣ ਜੁੱਤੀਆਂ ਲੋਕ ਵਿਆਹ ਸ਼ਾਦੀਆਂ ਦੇ ਵਿੱਚ ਦਿੰਦੇ ਨੇ ਆਪਣੀਆਂ ਕੁੜੀਆਂ ਨੂੰ, ਤਾਂ ਹਾਂਜੀ ਮਤਲਬ ਲੋਕਾਂ ਕੋਲੇ ਹੁਣ ਪੈਸੇ ਕਿਹਦੀ ਵੇ ਇੰਨਾ ਹੋ ਗਿਆ ਵੀ ਯਾਰ ਕਿਤੇ ਨਾ ਕਿਤੇ ਸੈਟਿੰਗ ਕਰਨੀ ਆ? ਵੈਸੇ ਜ਼ਿਆਦਾ ਖਰਚਾ ਤਾਂ ਆਉਂਦਾ ਨਹੀਂ, 15-20 ਹਜ਼ਾਰ ਦੇ ਵਿੱਚ ਜਾਂ 25 ਹਜ਼ਾਰ ਦੇ ਵਿੱਚ ਵਧੀਆ ਜੁੱਤੀ ਬਣ ਜਾਂਦੀ ਹੈ ਚਾਂਦੀ ਦੀ, ਤਾਂ ਇੰਨਾ ਜ਼ਿਆਦਾ ਤਾਂ ਖਰਚਾ ਆਉਂਦਾ ਨਹੀਂ ਚਾਂਦੀ ਦੀ। 25 ਹਜ਼ਾਰ ਵਿੱਚ ਹੁਣ ਗਰੀਬ ਨੇ ਜਿਹਨੇ ਮਾੜਾ ਮੋਟਾ ਪਿਆ ਕਰਨਾ ਉਹਦੇ ਬਾਅਦ ਵੱਡੀ ਗੱਲ ਆ ਨਾ। ਨਹੀਂ, ਝਾਂਜਰਾ ਵੀ ਮਤਲਬ 20-20 ਤੋਲੇ ਦੀਆਂ ਬਣ ਜਾਂਦੀਆਂ, 15-15 ਤੋਲੇ ਦੀਆਂ, ਉਨੀ ਕੀ ਚਾਂਦੀ ਦੀ ਜੁੱਤੀ ਬਣਦੀ ਹੈ। ਹਾਂਜੀ, ਤੇ ਕਿੰਨਾ ਕੁ ਸਮਾਂ ਹੋਗਾ ਤੁਹਾਨੂੰ ਬਣਾਉਂਦੇ ਨੂੰ ਜਿਹੜੀ ਇਹ ਜੁੱਤੀ ਚਾਂਦੀ ਦੀ? ਸੋਨੇ ਚਾਂਦੀ ਦੀ ਜੁੱਤੀ ਤਾਂ ਬਣਦੀ ਤਾਂ ਸ਼ੁਰੂ ਤੋਂ ਹੀ ਹੈ, ਲੇਕਿਨ ਇਹਦਾ ਟ੍ਰੈਂਡ
ਪਿਛਲੇ 4-5 ਸਾਲ ਤੋਂ ਬਹੁਤ ਜ਼ਿਆਦਾ ਹੋ ਗਿਆ, ਜ਼ਿਆਦਾ ਵੱਧ ਗਿਆ। ਹਾਂਜੀ, ਕਿੰਨੀਆਂ ਕਿਬਰਾਂ ਦੀਆਂ ਤੁਹਾਡੇ ਰੈਗੂਲਰ ਗਾਹਕ ਨੇ, ਮਤਲਬ ਆ ਜਾਂਦੇ ਨੇ ਰੈਗੂਲਰ ਗਾਹਕ? ਹਾਂਜੀ, ਰੈਗੂਲਰ ਹਫ਼ਤੇ 'ਚ 2-3 ਕਸਟਮਰ ਸਾਡੇ ਆ ਜਾਂਦੇ ਨੇ ਆਰਾਮ ਨਾਲ। ਅੱਛਾ, ਵਿਆਹ ਦੇ ਵਿੱਚ ਜਿਵੇਂ ਕਹਿੰਦੇ ਵਰੀ ਦਿਖਾਉਣੇ ਆ, ਥੋੜ੍ਹੀ ਜਦੋਂ 100 ਪੀਸ ਜ਼ਿਆਦਾ ਥੋੜ੍ਹੇ ਹੁਣ ਚੱਲ ਪਏ ਕੰਮ। ਹਾਂਜੀ ਹਾਂਜੀ, ਵਿਆਹ 'ਚ ਮਤਲਬ ਜੁੱਤੀ ਦਾ ਅਲੱਗ ਹੀ ਮਤਲਬ ਟੋਰ ਨਿਕਲਦੀ ਆ, ਤਾਂ ਕਹਿੰਦੇ ਨੇ ਕਿ ਚਾਂਦੀ ਦੀ ਜੁੱਤੀ ਪੈਂਦੀ ਹੈ ਸੋਨੇ ਦੇ ਸੈੱਟ ਦੇ ਭਾਰੀ, ਸਾਰੇ ਕਰ ਲਓ ਆਪਣੀ ਆਪਣੀ ਟੋਰ ਕੱਢਣ ਦੀ ਤਿਆਰੀ। ਅੱਛਾ, ਇੱਕ ਪਾਸੇ ਸੋਨੇ ਦਾ 2 ਲੱਖ ਦਾ ਸੈੱਟ ਪਿਆ ਹੋਵੇ, ਇੱਕ ਪਾਸੇ 20,000 ਦੀ ਜੁੱਤੀ ਪਈ ਹੋਵੇ, ਲੋਕ ਜੁੱਤੀ ਨੂੰ ਦੇਖਦੇ ਨੇ, ਸੈੱਟ ਨੂੰ ਨਹੀਂ ਦੇਖਦੇ ਹੈਗੇ। ਅੱਗੇ ਕਹਾਵਤਾਂ ਵਿੱਚ ਵੀ ਨਿਕਲਾ ਨਾ, ਜਿਵੇਂ ਔਰਤ ਨੂੰ ਕਹਿੰਦੇ ਪੈਰ ਦੀ ਜੁੱਤੀ ਸਮਝਦੀ ਆ, ਵੀ ਨੀ ਵੀ ਸਮਝਦੇ ਹੁੰਦੇ ਸੀਗੇ, ਪਰ ਜਦੋਂ ਚਾਂਦੀ ਦੀ ਸੋਨੇ ਦੀ ਬਣ ਗਈ ਫਿਰ ਤਾਂ ਉੱਚੀ ਹੋ ਗਈ ਨਾ। ਹਾਂਜੀ ਬਿਲਕੁਲ ਹੋ ਗਈ। ਇਹਦੇ ਨਾਲ ਇਕੱਲਾ ਮਤਲਬ ਔਰਤ ਦਾ ਹੀ ਨਹੀਂ, ਮਤਲਬ ਪੂਰੇ ਟੱਬਰ ਦਾ ਹੀ ਮਾਣ ਵੱਧਦਾ, ਇੱਕ ਅਲੱਗ ਹੀ ਟੋਰ ਬਣਦੀ ਆ ਇਹਦੇ ਨਾਲ। ਤੇ ਫਿਰ ਤਕੜੇ ਅਮੀਰ ਲੋਕ ਤਾਂ ਫਿਰ ਲੋਕਾਂ ਦਾ ਰੱਖ ਰਹੇ ਸਾਂਭ ਸਾਂਭ ਜੁੱਤੀਆਂ ਨਾ, ਵੀ ਕਿਤੇ ਕੋਈ ਚੋਰੀ ਵੀ ਨਾ ਹੋ ਜੇ। ਹਾਂਜੀ, ਉਹ ਤਾਂ ਹੈਗਾ ਜੀ। ਇਹ ਵੀ ਮੇਰੇ ਹਿਸਾਬ ਨਾਲ ਤਾਂ ਇਹ ਵੀ ਗੱਲ ਹੋ ਸਕਦੀ ਆ ਵੀ ਜਿਵੇਂ ਜਿਹਨਾਂ ਕੋਲ 9,000 ਰੁਪਇਆ ਦਿੱਤਾ ਪਰਮਾਤਮਾ ਨੇ ਰੱਬ ਨੂੰ ਕਿਸੇ ਨੂੰ, ਹੈ ਨਾ, ਵੀ ਯਾਰ ਗਹਿਣੇ ਬਥੇਰੇ ਹੋ ਗਏ ਸੋਨੇ ਦੇ, ਹੈ ਨਾ, ਵੀ ਲੇਡੀਜ਼ ਗਹਿਣੇ ਹੋ ਗਏ, ਕੜੇ ਵਗੈਰਾ ਸਾਂਪਾਂ ਬਹੁਤ ਹੋ ਗਈਆਂ, ਵੀ ਇਹ ਟਨ ਚੱਲਦਾ ਪਿਆ ਵੀ ਜੁੱਤੀ ਬਣਾ ਬਣਾ ਰੱਖ ਲਈਏ। ਹਾਂਜੀ ਸਹੀ ਹੈ ਜੀ। ਅੱਛਾ, ਸੋਨੇ ਦੀ ਵੀ ਜੁੱਤੀ ਬਣਾਈ ਆ ਤੁਸੀਂ? ਸੋਨੇ ਦੀ ਵੀ ਬਣਾਉਂਦਾ ਜਿਹੜਾ ਕੋਈ ਬਣਾਉਣਾ ਚਾਹੁੰਦਾ ਬਣਵਾ ਸਕਦਾ ਜੀ, ਆਰਡਰ ਤੇ ਬਣਾਉਣੇ? ਹਾਂਜੀ, ਬਣਾ ਦਿੰਦੇ ਹੋ, ਬਣਾ ਕੇ ਰੱਖ ਲੈਣੇ? ਉਹਦਾ ਮਤਲਬ ਇੱਕ ਵਾਰ ਜਵੈਲਰ ਕੋਲ ਹੀ ਕਿਸੇ ਕੋਲ ਆਰਡਰ ਆਇਆ ਸੀਗਾ, ਉਹ ਅਸੀਂ ਬਣਾ ਕੇ ਦਿੱਤੀ ਸੀ, ਸਟਿਚ ਕਰਕੇ ਦਿੱਤੀ ਸੀ, ਸਿਲਾਈ ਕਰਕੇ। ਹਾਂਜੀ। ਅੱਛਾ, ਵਿਆਹ 'ਚ ਮਤਲਬ ਵੀ ਲੇਡੀਜ਼ ਪਾਉਂਦੀ ਆ ਕਿ ਜੈਂਟਸ ਤੁਹਾਡੇ ਕੋਲ ਜ਼ਿਆਦਾਤਰ, ਮਤਲਬ ਵਿਆਹ ਦੇ ਵਿੱਚ ਕੌਣ ਕਿਹਦੇ ਲਈ ਬਣਦੀ ਆ ਇਹ? ਇਹ ਲੇਡੀਜ਼ ਲਈ ਹੀ ਬਣਦੀ ਆ ਮੋਸਟਲੀ। ਹਾਂਜੀ, ਬੀਬੀਆਂ ਦੀ ਘਰੇ ਉਹ ਵੀ ਟੌਰ ਹੁੰਦੀ ਆ, ਬੀਬੀ ਦੀ ਬੜੀ ਚੱਲਦੀ ਹੁੰਦੀ ਆ। ਹਾਂਜੀ ਹਾਂਜੀ ਹਾਂਜੀ। ਅੱਛਾ ਹਾਂਜੀ, ਇਹ ਫਿਰ ਕਾਰਡ ਵੀ ਕਿਸੇ ਬੀਬੀ ਦੀ ਲੱਗਦਾ ਦਿਮਾਗ ਦੀ ਵੀ ਜੁੱਤੀ ਸੰਦੀ ਦੀ ਪਾਉਣੀ ਆ? ਹਾਂਜੀ, ਹੋ ਸਕਦਾ ਜੀ, ਕਿਸੇ ਦੀ ਖੁਆਇਸ਼ ਹੋਈ ਹੋਵੇ ਤੇ ਉਸ ਤੋਂ ਦੇਖੋ ਦੇਖ ਫਿਰ ਇਹ ਟ੍ਰੈਂਡ ਚੱਲ ਪਿਆ। ਅੱਛਾ, ਜੈਂਟਸ ਵੀ ਬਣਾਈ ਆ ਘੱਟ? ਹਾਂਜੀ, ਜੈਂਟਸ ਵੀ ਬਣਦੀਆਂ ਨੇ ਜੀ। ਅੱਛਾ, ਲੇਡੀਜ਼ ਜ਼ਿਆਦਾ ਨੇ ਬਸ? ਲੇਡੀਜ਼ 95% ਲੇਡੀਜ਼ ਬਣਦੀਆਂ, ਜੈਂਟਸ ਤਾਂ ਫਿਰ ਜਿਵੇਂ ਮੁੰਡਾ ਵਿਆਹ ਵਾਲਾ ਉਹੀ ਪਾਉਂਦਾ ਹੋਊਗਾ। ਹਾਂਜੀ, ਫਿਰ ਤਾਂ ਉਦੋਂ ਜਦੋਂ ਵੱਧ ਖਤਰਾ ਪੈ ਜਾਂਦਾ, ਉਹ ਜਿਵੇਂ ਸਾਲਿਆਂ ਸਾਲਿਆਂ ਜੁੱਤੀ ਚੱਕਦੇ ਨੇ ਵਿਆਹ ਦੇ ਵਿੱਚ। ਹਾਂਜੀ ਹਾਂਜੀ, ਉਹ ਫਿਰ ਮਹਿੰਗਾ ਪੈ ਜਾਂਦਾ ਕੰਮ, ਮਹਿੰਗਾ ਬਹੁਤ ਮਹਿੰਗਾ ਪੈ ਜਾਂਦਾ ਹੋਊਗਾ ਜੀ। ਹਾਂਜੀ, ਤੇ ਸੋਨੇ ਦੀ ਜੁੱਤੀ ਪਾ ਕੇ ਤਾਂ ਬੰਦਾ, ਜਾਂ ਚਾਂਦੀ ਦੀ ਜੁੱਤੀ ਪਾ ਕੇ ਤਾਂ ਬੰਦਾ ਜਾਂ ਗੁਰਦੁਆਰੇ ਜਾਂ ਮਸਜਿਦ ਮੱਥਾ ਟੇਕਣ ਜਾਂਦਾ, ਜਾਂ ਉਹ ਵੀ ਯਾਰ ਬਾਹਰੇ ਵਾਲਾ ਦਿਮਾਗ 'ਚ ਰਹਿੰਦਾ ਬਾਹਰੇ ਵੀ। ਹਾਂ, ਇਹ ਵੀ ਗੱਲ ਹੈਗੀ ਹੈ ਜੀ, ਮਤਲਬ ਔਰ ਇੱਕ ਚੀਜ਼ ਇਹ ਵੀ ਸੋਚਣ ਵਾਲੀ ਹੈ ਵੀ ਮਤਲਬ ਆਪਾਂ ਗੁਰੂ ਘਰ ਜਾਂਦੇ ਹਾਂ ਜਾਂ ਕਿਸੇ ਮਤਲਬ ਮਸਜਿਦ ਜਾਂਦੇ ਹਾਂ, ਤਾਂ ਇਹ ਵੀ ਕੀ ਚੀਜ਼ ਆ, ਮਤਲਬ ਵੀ ਆਪਣਾ ਦਿਮਾਗ ਹੀ ਇਹ ਹੈ ਕਿ ਲੋਕ ਚੁੱਕ ਲੈਣਗੇ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ ਵੀ ਆਪਣਾ ਮਾਇੰਡ ਸੈਟ ਇਹ ਬਣ ਗਿਆ ਵੀ ਅਸੀਂ ਗੁਰੂ ਘਰ ਜਾਵਾਂ ਤਾਂ ਸਾਡੇ ਜੋੜੇ ਚੁੱਕੇ ਜਾਣਗੇ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਵਿੱਚ ਤਾਂ ਦੇਖਦੇ ਹਾਂ ਆਪਾਂ, ਸੁਣਦੇ ਹੀ ਆਵਾਂ ਗੁਰਦੁਆਰਿਆਂ ਦੇ ਬਾਰੇ ਜਾਂ ਮਸਜਿਦਾਂ ਬਾਰੇ, ਅਗਲਾ ਜੁੱਤੀਆਂ ਚੋਰੀ ਜਾਂਦੇ ਚੱਕੀ ਜਾਂਦੀਆਂ ਨੇ। ਹਾਂਜੀ, ਅਸਾਂ ਕਿਸ ਤਰ੍ਹਾਂ ਦਾ ਤੁਹਾਡਾ ਟ੍ਰੈਂਡ ਆ ਜੁੱਤੀਆਂ ਦਾ? ਅਸੀਂ ਦੇਖ ਲੈਂਦੇ ਵੀ ਪੁਰਾਣੇ ਰਿਵਾਜ਼ ਦੇ ਵਿੱਚ ਕਾਫੀ ਜੁੱਤੀਆਂ ਜਿਹੜੀਆਂ ਪੰਜਾਬੀ ਜੁੱਤੀਆਂ ਸੀਗੀਆਂ, ਪੰਜਾਬੀ ਜੁੱਤੀ ਦੁਨੀਆਂ ਦੀ ਗੱਲ ਕਰੀਏ ਤਾਂ ਇੱਕ ਸਮਾਂ ਉਹ ਆ ਗਿਆ ਸੀ ਜਦੋਂ ਮਾਡਰਨ ਬੂਟਾਂ ਨੇ ਥਾਂ ਲੈ ਲਈ ਸੀ, ਪਰ ਹੁਣ ਪਿਛਲੇ ਸਮੇਂ ਤੋਂ ਦੇਖੀਏ ਤਾਂ ਦੁਬਾਰੇ ਉੱਭਰ ਰਿਹਾ ਹੈ। ਅਸਲ 'ਚ ਪਹਿਲਾਂ ਜੁੱਤੀ ਹਾਰਡ ਬਣਦੀ ਸੀਗੀ, ਜਿਸ ਵਜ੍ਹਾ ਕਰਕੇ ਮਤਲਬ ਲੋਕਾਂ ਨੂੰ ਇਹ ਕੰਪਲੇਂਟ ਰਹਿੰਦੀ ਸੀਗੀ ਕਿ ਜੁੱਤੀ ਲੱਗੂਗੀ ਸਾਡੇ ਪੈਰਾਂ ਨੂੰ। ਹੁਣ ਅਸੀਂ ਸੋਧ ਕੇ ਇਹਨੂੰ ਇੰਨਾ ਨਰਮ ਕਰਤਾ ਕਿ ਜਰਾਬ ਦੀ ਤਰ੍ਹਾਂ ਜੁੱਤੀ ਬਣਾ ਦਿੱਤੀ। ਅੱਛਾ, ਹਾਂਜੀ, ਕੋਈ ਚਾਹੀਦੀ ਤੁਸੀਂ ਫੋਲਡ ਕਰਕੇ ਇਹਨੂੰ ਜੇਬ 'ਚ ਪਾ ਲਓ ਆਪਣੀ, ਸਾਡੇ ਕੋਲ ਇੰਨੀਆਂ ਸੋਫਟ ਸੋਫਟ ਜੁੱਤੀਆਂ ਨੇ। ਪਹਿਲਾਂ ਚਮੜੇ ਦੀ ਜੁੱਤੀ ਤੇ ਪਾਉਂਦਾ ਅਗਲਾ, ਪਿੱਛੋਂ ਨਾ ਮਤਲਬ ਜ਼ਖਮ ਜਿਹਾ ਹੋ ਜਾਂਦਾ ਸੀ ਤਰ੍ਹਾਂ ਦੇ ਨਾਲ, ਹੁਣ ਨਹੀਂ ਹੁੰਦਾ ਹੈਗਾ। ਹੁਣ ਕੀ ਚੇਂਜ ਕਰਤਾ ਹੈ? ਪਹਿਲਾਂ ਅਸਲ 'ਚ ਲੋਕ ਮਜ਼ਬੂਤ ਸੀਗੇ ਤਾਂ ਉਸ ਤਰ੍ਹਾਂ ਦੀਆਂ ਮਜ਼ਬੂਤ ਜੁੱਤੀਆਂ ਬਣਦੀਆਂ ਸੀਗੀਆਂ, ਹੁਣ ਲੋਕ ਸੋਹਲ ਹੋ ਗਏ ਤਾਂ ਉਸ ਤਰ੍ਹਾਂ ਦੀਆਂ ਅਸੀਂ ਮਤਲਬ ਜੁੱਤੀਆਂ ਬਣਾਉਣ ਲੱਗੇ, ਇਸ ਵਜ੍ਹਾ ਕਰਕੇ ਦੁਬਾਰਾ ਇਹਦਾ ਟ੍ਰੈਂਡ ਚੱਲ ਗਿਆ। ਅੱਛਾ, ਇਹ ਜੁੱਤੀਆਂ ਬਣੀਆਂ ਪਈਆਂ ਨੇ, ਹੈ ਨਾ? ਇਹ ਸਾਰੀਆਂ ਤਿੱਲੇਦਾਰ ਜੁੱਤੀਆਂ ਨੇ ਜੀ, ਇਹ ਵਾਲੀਆਂ ਹੱਥ ਦੀ ਕਢਾਈ ਕੀਤੀ ਹੋਈ ਹੈ ਸਾਰਿਆਂ ਦੀ। ਹਾਂਜੀ, ਇਹ ਹੱਥੀ ਕਢਾਈ ਆ? ਹੱਥੀ ਕਢਾਈ ਆ ਜੀ। ਇਹ ਵੀ ਫਿਰ ਵੱਡੀ ਗੱਲ ਆ ਨਾ, ਕਾਰਾਗਰੀ ਜਿਹੜੀ ਹੁਣ ਅੱਜ ਦਾ ਜਿਵੇਂ ਹੱਥ ਦੀ ਜਿਹੜੀ ਕਢਾਈ ਆ, ਬਹੁਤ ਹੱਥੀ ਕੰਮ ਬਹੁਤ ਘੱਟ ਗਿਆ ਵੈਸੇ। ਹਾਂਜੀ ਹਾਂਜੀ, ਲੇਕਿਨ ਮਲੇਰਕੋਟਲੇ 'ਚ ਹਜੇ ਵੀ ਹੱਥ ਨਾਲ ਕੰਮ ਕਰਨ ਵਾਲੇ ਮੌਜੂਦ ਨੇ, ਹਰ ਇੱਕ ਕੰਮ ਬਰੀਕੀ ਦੇ ਨਾਲ ਹੁੰਦਾ।
ਅੱਛਾ, ਇਹ ਮਸ਼ੀਨੀ ਵੀ ਨਾਲ ਜੁੱਤੀਆਂ ਹੁੰਦੀਆਂ ਨੇ, ਮਤਲਬ ਸਿਉਂਤੀ ਜਾਂਦੀਆਂ ਨੇ? ਸਿਲਾਈ ਨਹੀਂ ਮਸ਼ੀਨ ਨਾਲ ਹੁੰਦੀ ਜੀ, ਕਢਾਈ ਹੋ ਜਾਂਦੀ ਹੈ ਮਸ਼ੀਨ ਨਾਲ, ਕਢਾਈ ਹੋ ਜਾਂਦੀ ਹੈ। ਹਾਂਜੀ, ਜਿਹਦੀ ਉੱਪਰ ਕਢਾਈ ਇਹ ਹੋ ਜਾਂਦੀ ਹੈ, ਪਰ ਸਿਲਾਈ ਹੱਥ ਨਾਲ ਹੀ ਹੁੰਦੀ, ਸਿਲਾਈ ਹੱਥ ਨਾਲ ਹੀ ਹੁੰਦੀ। ਕਿਸੇ ਵੀ ਜੁੱਤੀ ਦੀ ਨਹੀਂ ਹੁੰਦੀ ਹੈ? ਕਿਸੇ ਵੀ ਜੁੱਤੀ ਦੇ ਸਿਲਾਈ ਪੰਜਾਬੀ ਜੁੱਤੀ ਦੀ ਮਸ਼ੀਨ ਨਾਲ ਹੀ ਹੁੰਦੀ ਹੈਗੀ, ਸਾਰਿਆਂ ਦੀ ਹੱਥ ਨਾਲ ਹੀ ਹੁੰਦੀ ਹੈ। ਸਰ ਵਿੱਚ ਜਿਵੇਂ ਪਾਕਿਸਤਾਨੀ ਜੁੱਤੀ ਵੀ ਕਾਫੀ ਮਸ਼ਹੂਰ ਹੋਈ ਦੀ, ਪਾਕਿਸਤਾਨੀ ਉਹ ਵੀ ਤੁਸੀਂ ਬਣਾਉਣੀ? ਹਾਂਜੀ, ਉਹ ਵੀ ਬਣਦੀ ਜੀ, ਪਾਕਿਸਤਾਨੀ ਬੰਨੇ ਆਉਂਦੇ ਨੇ। ਪਾਕਿਸਤਾਨੀ ਕਿਉਂ ਕਹਿੰਦੇ ਨੇ ਪਾਕਿਸਤਾਨੀ? ਉਧਰੋਂ ਕਢਾਈ ਆਉਂਦੀ ਹੈ ਜੀ, ਉਧਰੋਂ ਪਾਕਿਸਤਾਨ ਕਢਾਈ ਆਉਂਦੀ ਹੈ। ਹਾਂਜੀ, ਜਿਵੇਂ ਮਲੇਕੋਲਾ ਜ਼ਿਆਦਾ ਮੁਸਲਿਮ ਸ਼ਹਿਰ ਆ ਨਾ, ਇੱਥੇ ਤਾਂ ਡਿਮਾਂਡ ਜ਼ਿਆਦਾ ਹੋ। ਹਾਂਜੀ, ਨਿਮਾਰ ਦਾ ਸਾਰੇ ਮਤਲਬ ਪੰਜਾਬ 'ਚ ਹੀ ਹੈ, ਇਹਦੀ ਮਲੇਰਕੋਲੇ ਵੀ ਹੈਗੀ ਹੈ। ਤਿੱਲੇ ਵਾਲੀਆਂ ਜੁੱਤੀਆਂ ਜਿਵੇਂ ਪਹਿਲਾਂ ਫਿਲਮਾਂ ਦੇ ਵਿੱਚ ਆਪਾਂ ਪੁਰਾਣੀਆਂ ਫਿਲਮਾਂ ਦੇਖਦੇ ਹੁੰਦੇ ਸੀਗੇ, ਯੋਗਰਾਜ ਦੀ ਹੋ ਗਈ ਜਿਵੇਂ, ਹੈ ਨਾ, ਪੁਰਾਣੀਆਂ ਫਿਲਮਾਂ ਦੇ ਵਿੱਚ ਕਾਫੀ ਜਿਹੜੀ ਆ ਟ੍ਰੈਂਡ ਕਾਫੀ ਸੀਗਾ। ਹਾਂਜੀ, ਪਰ ਹੁਣ ਸਿਰਫ ਲੋਕ ਜਿਹੜੇ ਇਹ ਟ੍ਰੈਂਡ ਹੈ ਸਿਰਫ ਵਿਆਹ ਸ਼ਾਦੀਆਂ 'ਚ ਜ਼ਿਆਦਾ ਪਾਉਂਦੇ ਨੇ, ਪਰ ਹੁਣ ਜ਼ਿਆਦਾਤਰ ਕੁੜਤੇ ਪਜਾਮੇ ਟ੍ਰੈਂਡ ਚੱਲੇ ਜਾਂਦੇ ਹੁਣ, ਆਮ ਸ਼ਕੀਨ ਵੀ ਪਾਉਂਦੇ ਨੇ, ਸ਼ਕੀਨ ਪਾਉਂਦੇ ਨੇ ਆਮ ਤੌਰ ਤੇ ਪਾਉਂਦੇ ਨੇ। ਸਰ ਸਾਨੂੰ ਜੁੱਤੀ ਦਿਖਾਓ ਚਾਂਦੀ ਦੀ, ਕਿਤੇ ਤੁਸੀਂ ਕੁਝ ਤਾਂ ਨਹੀਂ ਕਹੀ ਜਾਂਦੇ, ਦਿਖਾਓ ਸਾਨੂੰ। ਹਾਂਜੀ ਹਾਂਜੀ, ਆਹ ਦੇਖੋ, ਆਹ ਦੇਖੋ ਜੀ ਚਾਂਦੀ ਦੀ, ਆ ਦੇਖੋ ਦੱਸੋ ਵੀ ਇਹ ਜਿਹੜੀ ਜੁੱਤੀ ਹੈ ਚਾਂਦੀ ਦੀ ਹੈ, ਚਮਕ ਮਾਰਦੀ ਹੈ ਪੂਰੀ, ਤੇ ਘੱਟੋ ਘੱਟ ਕਿੰਨੇ ਕੁ ਦੀ ਹੋਊਗੀ ਇਹ? ਇਹ 20,000 ਰੁਪਏ ਦੀ ਹੈ ਜੀ। ਅੱਛਾ, 20,000 ਦੀ? ਹਾਂਜੀ, ਇਹ ਵੀ ਲੇਡੀਜ਼ ਬਣੀ ਆ ਨਾ? ਲੇਡੀਜ਼ ਹੈ ਜੀ। ਹਾਂਜੀ, ਆਹ ਇਹ ਸੋਨੇ ਦੀ ਆ। ਹਾਂਜੀ, ਆ ਦੇਖੋ ਜੀ, ਇਹ ਹੈਗੀ ਹੈ ਸੋਨੇ ਦੀ ਜੁੱਤੀ, ਇਹ ਵੀ ਲੇਡੀਜ਼ ਹੈ। ਇਹ ਤੋਂ ਫਿਰ ਇਹ ਗੱਲ ਸਿੱਧ ਹੁੰਦੀ ਆ ਵੀ ਇਹ ਥੋੜ੍ਹਾ ਬੀਬੀਆਂ ਦਾ ਹੀ ਬੋਲਬਾਲਾ ਜਿਹੜਾ ਜ਼ਿਆਦਾ ਹੁੰਦਾ ਘਰ ਦੇ ਵਿੱਚ, ਇਹ ਜ਼ਿਆਦਾ ਇਹ ਬੀਬੀ ਦੀ ਡਿਮਾਂਡ ਹੀ ਹੁੰਦੀ ਹੈ ਚਾਂਦੀ ਅਤੇ ਸੋਨੇ ਜੁੱਤੀ। ਇਹ ਜਿਹੜੀ ਜੁੱਤੀ ਸੋਨੇ ਦੀ ਹੈ ਜੀ, ਇਹ ਕਿੰਨੇ ਕੁ ਤੋਲੇ ਦੀ ਸੋਨਾ ਲੱਗ ਜਾਂਦਾ ਇਹਦੇ ਉੱਪਰ? ਇਹਨੂੰ ਲੱਗ ਜਾਂਦਾ 10 ਤੋਂ 11 ਤੋਲੇ ਜੀ। ਅੱਛਾ, 10-11 ਤੋਲੇ, ਫਿਰ ਤਾਂ ਕਾਫੀ ਕੋਸਟਲੀ ਹੋ ਜਾਂਦੀ ਹੈ। ਹਾਂਜੀ ਹਾਂਜੀ, ਕੋਸਟਲੀ ਹੋ ਜਾਂਦੀ, 65,000 ਰੁਪਏ ਰੇਟ ਹੋ ਗਿਆ ਨਾ, ਹੁਣ ਕਾਫੀ ਲੱਖਾਂ ਦੇ ਵਿੱਚ ਕੰਮ ਆ ਜਾਂਦਾ। ਹਾਂਜੀ, ਕਿੰਨੀਆਂ ਕੁ ਸੋਨੇ ਦੇ ਤੁਸੀਂ ਕਿੰਨੇ ਕੁ ਬਣਾਤੀਆਂ ਹੁਣ ਤੱਕ? ਸੋਨੇ ਦੀਆਂ ਤਾਂ ਜੀ 2-3 ਕੀ ਬਣਾਈਆਂ ਨੇ, 2-3 ਬਣਾਈਆਂ ਨੇ। ਹਾਂ, ਉਹ ਵੀ ਮਤਲਬ ਜੇ ਕੋਈ ਆਰਡਰ ਦਿੰਦਾ ਤਾਂ ਜਵੈਲਰ ਕੋਲੋਂ ਉਹਨੂੰ ਭੇਜਦੇ ਹਾਂ ਅਸੀਂ, ਡਾਇਰੈਕਟਰ ਦਾ ਬਣਾਉਂਦੇ ਨਹੀਂ ਹੈਗੇ, ਜਵੈਲਰ ਨਾਲ ਹੀ ਉਹਦੀ ਗੱਲ ਕਰਾਉਂਦੇ ਹਾਂ। ਹਾਂਜੀ, ਇਹ ਤਾਂ ਨਹੀਂ ਕਿਤੇ ਦੱਸਦਾ ਵੀ ਜਿਹੜਾ ਜੁੱਤੀ ਸੋਨੇ ਦੀ ਬਣਾ ਕੇ ਲੈ ਕੇ ਜਾਂਦਾ, ਅਗਲਾ ਕਹਿੰਦਾ ਯਾਰ ਦੱਸੀ ਨਾ ਕਿਸੇ ਨੂੰ ਵੀ ਮੈਂ ਸੁੱਤੀ ਸੋਨੇ ਦੀ ਬਣਵਾਈ ਆ, ਕਿਤੇ ਕਹਿੰਦਾ ਚੋਰ ਮੁਗਲ ਆ ਜਾਣਾ। ਇਹ ਤਾਂ ਹੁੰਦਾ ਹੀ ਹੈ ਜੀ, ਲੋਕਾਂ ਨੂੰ ਫਿਰ ਇੰਨਾ ਕੁ ਤਾਂ ਹੋਊਗਾ ਜੀ, ਕਿਉਂਕਿ 8-10 ਲੱਖ ਰੁਪਏ ਦੀ ਜੁੱਤੀ ਹੋਊਗੀ ਜਦੋਂ, ਫਿਰ ਇਹ ਤਾਂ ਮਤਲਬ ਟੋਰ ਹੀ ਕੱਢਣੀ ਹੋਊਗੀ ਉਹਨਾਂ ਨੇ ਕਿਸੇ ਵਧੀਆ ਫੰਕਸ਼ਨ 'ਚ, ਆਮ ਤਾਂ ਪਾਈ ਨਹੀਂ ਜਾਣੀ ਹੈਗੀ ਉਹ। 8-10 ਲੱਖ ਦੀ? ਹਾਂਜੀ। ਸੋ 8-10 ਲੱਖ ਦੀ ਜੁੱਤੀ, ਤੁਸੀਂ ਆਪ ਹੀ ਹਿਸਾਬ ਲੱਗਦੇ ਹੋ ਵੀ ਸੌਂਕ ਨੇ ਜਿਹੜੇ ਪੰਜਾਬੀਆਂ ਦਾ ਕੋਈ ਮੁੱਲ ਨਹੀਂ, ਆਪਾਂ ਲੱਖਾਂ ਦੀ ਜਿਹੜੀ ਕਿ ਰਿੰਗ ਜਾਂ ਰੱਖਾਂ ਦੇ ਜਿਹੜੇ ਲੇਡੀਜ਼ ਡਾਇਮੰਡ ਦੇ ਹਾਰ ਹੁੰਦੇ ਨੇ ਉਹਨਾਂ ਦੀ ਕੀਮਤ ਜ਼ਰੂਰ ਸੁਣੀ ਆ, ਪਰ ਤੁਸੀਂ ਪਹਿਲੀ ਵਾਰ ਸੁਣੀ ਹੋਊ ਵੀ 8-10 ਲੱਖ ਦੀ ਜੁੱਤੀ ਜਿਹੜੀ ਕਿ ਬੀਬੀਆਂ ਜ਼ਿਆਦਾਤਰ ਲੇਡੀਜ਼ ਪਾਉਂਦੀਆਂ ਨੇ, ਲੇਡੀਜ਼ ਪਾ ਕੇ ਜਿਹੜੀਆਂ ਕਿ ਪ੍ਰੋਗਰਾਮ ਵਗੈਰਾ ਜਾਂ ਵਿਆਹ ਵਗੈਰਾ ਜਾਂ ਪਾਰਟੀ ਵਗੈਰਾ ਅਟੈਂਡ ਕਰਦੇ ਨੇ। ਹਾਂਜੀ, ਹੋਰ ਤਰ੍ਹਾਂ ਦੀ ਕਿਹੜੀ ਵਰਾਇਟੀ ਆ ਫਿਰ ਦੱਸੋ ਸਾਨੂੰ? ਹੋਰ ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਵਰਾਇਟੀ ਮਿਲ ਜੂ ਤੁਹਾਨੂੰ ਪੰਜਾਬੀ ਜੁੱਤੀ ਦੇ ਵਿੱਚ, ਸਿੰਪਲ ਬੱਚੇ ਵਾਲੀ, ਲੇਡੀਜ਼ ਤਿੱਲੇ ਵਾਲੀ, ਹਰ ਤਰ੍ਹਾਂ ਦੀ ਮਿਲ ਜੂਗੀ। ਇੱਕ ਜਰੀ ਦੀ ਸੁਣਦੇ, ਜਰੀ ਦੀ ਕਢਾਈ ਉਹ ਕੀ? ਹਾਂਜੀ, ਜਰੀ ਦੀ ਕਢਾਈ ਵਾਲੀ ਨਾ ਵਾਲੀ ਜੁੱਤੀਆਂ? ਅੱਛਾ, ਜਰੀ ਵਾਲੀ। ਹਾਂਜੀ, ਇਹਨੂੰ ਤਿੱਲਾ ਵੀ ਕਹਿੰਦੇ ਨੇ, ਜਰੀ ਵੀ ਕਹਿੰਦੇ ਨੇ। ਅੱਛਾ, ਇਹ ਜਰੀ ਵਾਲੀ ਹੈ। ਹਾਂਜੀ, ਜਿਹੜੀ ਆ ਜਿਹੜੀ ਸਿਉਣ ਕਹਿ ਦਈਏ ਆਪਾਂ, ਹਾਂਜੀ, ਇਹ ਸਿਉਣ ਹੱਥੀ ਹੈ, ਇਹ ਸਾਰੀ ਹੱਥੀ ਹੈ ਜੀ। ਇਹ ਕਾਫੀ ਜਿਹੜਾ ਕਿ ਅੱਜ ਮਸ਼ੀਨੀ ਯੁੱਗ ਹੋ ਗਿਆ, 2024 ਜਿਹੜੀ 20ਵੀਂ ਸਦੀ ਕਹਿੰਦੇ ਸੀ, ਪਰ ਅੱਜ 2024 ਚੱਲਦਾ ਸਮਾਂ ਜਿਹੜਾ ਕਿ ਕਾਫੀ ਫਾਸਟ ਅੱਗੇ ਲੰਘ ਰਿਹਾ ਨਾ, ਬਹੁਤ ਜਿਹੜੀਆਂ ਕਿ ਤੇਜ਼ ਮਸ਼ੀਨਾਂ ਆ ਗਈਆਂ, ਜਿਹੜਾ ਕਿ ਕੰਮ ਇੱਕ ਕਹਿ ਦਈਏ ਵੀ 100 ਲੋਕ ਇਕੱਠੇ ਹੋ ਕੇ ਕਰਦੇ ਸੀ ਮਜ਼ਦੂਰ, ਉਹ ਇੱਕ ਮਸ਼ੀਨ ਕੁਝ ਮਿੰਟਾਂ 'ਚ ਕਰ ਦਿੰਦੀ ਹੈ। ਹਾਂਜੀ, ਇਸ ਤਰ੍ਹਾਂ ਦੀਆਂ ਮਸ਼ੀਨਾਂ ਵੀ ਆ ਗਈਆਂ। ਇਹਦੀ ਦੁਨੀਆ ਦੀ ਜੁੱਤੀ ਦੀ ਦੁਨੀਆ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇਸ ਤਰ੍ਹਾਂ ਦਾ ਹੋਇਆ ਕੁਛ? ਇਹਦੀ ਕਿਉਂਕਿ ਸਿਲਾਈ ਹੀ ਵੱਖਰੀ ਆ, ਜਿਹੜੀ ਮਸ਼ੀਨ ਦੀ ਸਿਲਾਈ ਹੋ ਗਈ ਉਹ ਦੋਨੋਂ ਪਾਸੇ ਹੁੰਦੀ ਆ, ਇਹ ਸਿੰਗਲ ਸਾਈਡ ਤੋਂ ਹੀ ਹੁੰਦੀ ਆ, ਇਸ ਲਈ ਇਹ ਮਸ਼ੀਨ ਇਹਦੀ ਮੁਸ਼ਕਿਲ ਆ ਬਣਨੀ ਇਹਦੀ। ਅੱਛਾ, ਅਜੇ ਤੱਕ ਮਤਲਬ ਇਹਦਾ ਬਣਿਆ ਨਹੀਂ ਮਸ਼ੀਨ? ਇਹਦਾ ਬਣਿਆ ਨਹੀਂ ਹੈਗਾ, ਇਹ ਹੱਥ ਨਾਲ ਹੀ ਹੋ ਸਕਦੀ, ਇਸ ਲਈ ਮਸ਼ੀਨ ਨਾਲ ਹੋ ਨਹੀਂ ਸਕਦੀ, ਜਾਂ ਫਿਰ ਵਿਗਿਆਨੀਆਂ ਨੂੰ
ਬਹੁਤ ਜ਼ਿਆਦਾ ਦਿਮਾਗ ਲਾਉਣਾ ਪਊਗਾ ਇਹਦੇ ਲਈ। ਅੱਛਾ ਤੁਸੀਂ ਫਿਰ ਇਹ ਮਤਲਬ ਆਕਸਫੋਰਡ ਬਾਹਰੇ ਪੂਰੀ ਭੇਜਦੇ ਹੋ? ਹਾਂਜੀ, ਸਾਡਾ ਮਾਲ ਸਾਰੇ ਕਿਤੇ ਜਾਂਦਾ ਪੰਜਾਬ ਦੇ ਵਿੱਚ ਜੀ, ਬਾਹਰ ਵੀ ਅਗਰ ਕੋਈ ਮੰਗਾਉਂਦਾ ਬਾਹਰ ਵੀ ਭੇਜ ਦਿੰਦੇ। ਕਿਤੇ ਕਿਤੇ ਜਾਂਦਾ ਬਾਹਰੇ? ਬਾਹਰ ਹਰ ਜਗ੍ਹਾ ਹੀ ਜਾਂਦਾ ਜੀ, ਬਾਹਰੋਂ ਜਿਹੜੇ ਮਤਲਬ ਆਪਣੇ ਅਮਰੀਕਾ ਕਨੇਡਾ ਤੋਂ ਆਉਂਦੇ ਨੇ, ਆਸਟ੍ਰੇਲੀਆ ਤੋਂ ਆਉਂਦੇ ਨੇ, ਉਹ ਵੀ ਸਪੈਸ਼ਲ ਵਿਜ਼ਿਟ ਕਰਕੇ ਬਣਵਾ ਕੇ ਲੈ ਕੇ ਜਾਂਦੇ ਨੇ, ਚਾਂਦੀ ਦੀ ਚੀਜ਼ਾਂ ਸਾਡੇ ਕੋਲ ਸਪੈਸ਼ਲ ਬਣਵਾਉਣ ਆਉਂਦੇ ਨੇ। ਅੱਛਾ ਹਾਂਜੀ, ਅਤੇ ਜ਼ਿਆਦਾਤਰ ਤਾਂ ਜਿਵੇਂ ਗੱਲ ਕਰੀਏ ਆਪਾਂ ਲੇਡੀਜ਼ ਹੋ ਗਈ, ਬੱਚਿਆਂ ਦੀ ਵੀ ਬਣਦੇ ਨੇ ਮੋਜੇ, ਜਾਂ ਕਈ ਵਾਰੀ ਬੱਚਿਆਂ ਦੇ ਫੰਕਸ਼ਨ ਹੋਏ, ਲੋਹੜੀ ਦਾ ਫੰਕਸ਼ਨ ਹੋ ਗਿਆ, ਇਸ ਤਰ੍ਹਾਂ ਦੇ? ਹਾਂਜੀ, ਬੱਚਿਆਂ ਦੇ ਵੀ ਬਣਦੇ ਨੇ ਜੀ, ਬੱਚਿਆਂ ਦੇ ਵੀ ਹਰ ਤਰ੍ਹਾਂ ਦੇ ਬਣਦੇ ਨੇ, ਚਾਂਦੀ ਦੇ ਜਾਂ ਸੋਨੇ ਦੇ? ਚਾਂਦੀ ਦੇ ਵੀ ਬਣਦੇ ਨੇ, ਚਾਂਦੀ ਦੇ ਸਾਡੇ ਕੋਲ ਇਸ ਟਾਈਮ ਦਾ ਤਿਆਰ ਨਹੀਂ ਹੈਗੇ, ਪਰ ਫੋਟੋ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਬੱਚਿਆਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਬਣਾਈਆਂ। ਅੱਛਾ, ਬਣਾਈਆਂ ਹੋਈਆਂ ਜੁੱਤੀਆਂ? ਹਾਂਜੀ। ਸੋ ਦਰਸ਼ਕੋ, ਦੇਖਿਓ ਕਾਫੀ ਜਿਹੜਾ ਕਿ ਇਹ ਲੇਟੈਸਟ ਟ੍ਰੈਂਡ ਹੈ, ਕਾਫੀ ਤੁਸੀਂ ਆਪਣੇ ਸੋਚ ਦੇ ਹਿਸਾਬ ਨਾਲ ਸੋਚ ਸਕਦੇ ਹੋ, ਜਿਵੇਂ ਕਿ ਕਹਿ ਲਈਏ ਤਾਂ ਜਿਵੇਂ ਪਹਿਲਾਂ ਵੀ ਗੱਲ ਕਰੀਏ ਕਿ ਕਾਫੀ ਅਮੀਰ ਲੋਕ ਜਿਨ੍ਹਾਂ ਨੇ ਵੀ ਪਰਮਾਤਮਾ ਨੇ ਪੈਸੇ ਇੰਨੇ ਦਿੱਤੇ ਵੀ ਉਹਨਾਂ ਨੂੰ ਵੀ ਕਿੱਥੇ ਸੈਟਿੰਗ ਕਰੀਏ, ਵੀ ਕੁਛ ਨਾ ਕੁਛ ਚੀਜ਼ ਬਣਾ ਕੇ ਰਹੀਏ, ਕਹੀਏ ਨੇ ਸੀਗੇ ਜਿਵੇਂ ਪਲਾਟ ਲੈ ਕੇ ਰੱਖ ਲਏ 5-10 ਲੱਖ ਦਾ ਪਲਾਟ, ਪਰ ਅੱਜ ਦੇ ਜ਼ਮਾਨੇ ਦੇ ਵਿੱਚ 10-10 ਲੱਖ ਦੀਆਂ ਜਿਹੜੀਆਂ 10-12 ਲੱਖ ਦੀਆਂ ਜੁੱਤੀਆਂ ਪੰਜਾਬ ਦੇ ਵਿੱਚ ਵਿਕਣ ਲੱਗ ਗਈਆਂ, ਉਹ ਅਸੀਂ ਕਹਿੰਦੇ ਵੀ ਪੰਜਾਬ ਕਾਫੀ ਗਰੀਬ ਦੇਸ਼ ਹੈ ਜਾਂ ਪੰਜਾਬ ਦੇ ਵਿੱਚ ਲੋਕ ਬੇਰੁਜ਼ਗਾਰ ਨੇ ਜਾਂ ਭੁੱਖੇ ਮਰਦੇ ਨੇ, ਪਰ ਇਸ ਤਰ੍ਹਾਂ ਦੇ ਵੀ ਪੰਜਾਬ ਦੇ ਵਿੱਚ ਸ਼ੌਂਕੀ ਲੋਕ ਨੇ ਜਿਹੜੇ 10-10, 12-12 ਲੱਖ ਰੁਪਏ ਦੀਆਂ ਜੁੱਤੀਆਂ ਪਾਉਂਦੇ ਨੇ। ਸੋ ਚਮੜੇ ਦੀ ਦੁਨੀਆ ਦੀ ਗੱਲ ਕਰੀਏ ਤਾਂ ਮਲੇਰਕੋਟਲੇ ਵਿੱਚ ਸਪੈਸ਼ਲ ਇੱਕ ਚਮੜਾ ਬਾਜ਼ਾਰ ਹੈ ਜਿਹੜਾ ਕਿ ਪੁਰਾਤਨ ਚੱਲਿਆ ਆ ਰਿਹਾ, ਅੱਜ ਵੀ ਜਿਹੜਾ ਕਿ ਉਸ ਤਰ੍ਹਾਂ ਬਰਕਰਾਰ ਹੈ। ਹਾਂਜੀ, ਇਹ ਸ਼ੇਰਵਾਨੀ ਗੇਟ ਹੈ ਜੀ, ਉਰੇ ਸਾਰਾ ਮੁਹੱਲਾ ਹੀ ਹੈ ਇਹ, ਮੋਚੀਆਂ ਦਾ ਮੁਹੱਲਾ। ਹਾਂਜੀ ਹਾਂਜੀ, ਇੱਥੇ ਹੀ ਸਾਰੀ ਜੁੱਤੀ ਬਣਦੀ ਹੈ, ਮਲੇਰਕੋਟ ਹੱਥੀ ਬਣਦੀ ਹੈ ਸਾਰੀ, ਉਰੇ ਕਢਾਈ ਵੀ ਹੱਥੀ ਹੁੰਦੀ ਹੈ ਤੇ ਬਣਦੀ ਵੀ ਹੱਥੀ ਹੈ ਸਾਰੀ। ਇਹ ਆਮ ਮਤਲਬ ਜਿਵੇਂ ਵੱਡੇ ਸ਼ਹਿਰ ਨੇ, ਚਾਹੇ ਲੁਧਿਆਣੇ ਵਰਗੇ ਵੱਡੇ ਸ਼ਹਿਰ ਨੇ, ਪਰ ਉੱਥੇ ਇਹ ਚੀਜ਼ ਜਿਹੜੀ ਆਪਣੇ ਉਰੇ ਮਲੇਰਕੋਟਲੇ ਇਹ ਹੈ ਨਹੀਂ, ਇਹ ਚੀਜ਼ ਕਿਤੇ ਨਹੀਂ ਹੋਊਗੀ ਸਾਡੇ ਕੋਲ, ਹਜੇ ਵੀ ਸਾਰਾ ਰਵਾਇਤੀ ਢੰਗਾਂ ਦੇ ਨਾਲ ਮਤਲਬ ਹੁੰਦਾ, ਸਾਰਾ ਲੈਦਰ ਵੀ ਸਾਰਾ ਦੇਸੀ ਤਰੀਕੇ ਨਾਲ ਸਾਡਾ ਤਿਆਰ ਹੁੰਦਾ, ਔਰ ਬਣਾਈ ਵੀ ਸਾਰੀ ਦੇਸੀ ਤਰੀਕੇ ਨਾਲ, ਪੁਰਾਣੇ ਤਰੀਕੇ ਨਾਲ, ਔਰ ਜੁੱਤੀ ਪੂਰੀ ਵਧੀਆ ਚਮੜੇ ਦੀ ਹੋਊਗੀ, ਸਾਡੀ ਜੁੱਤੀ ਦੇ ਵਿੱਚ ਨਾ ਪਸੀਨਾ ਆਊਗਾ ਨਾ ਸਮੈਲ ਆਊਗੀ ਪੈਰਾਂ 'ਚ। ਇਹ ਕੀ ਖਾਸ ਗੱਲ ਇਹ, ਕਿਉਂਕਿ ਦੇਸੀ ਤਰੀਕੇ ਨਾਲ ਲੈਦਰ ਤਿਆਰ ਹੁੰਦਾ ਮਲੇਰਕੋਟਲੇ। ਅੱਛਾ ਹਾਂਜੀ, ਜਿਵੇਂ ਚਮੜੇ ਜੁੱਤੀ ਅੱਗੇ ਪਾਲਣ ਦੇ ਵਿੱਚ ਸਮੈਲ ਆਉਣ ਲੱਗ ਜਾਂਦੀ ਸੀ, ਉਹ ਨਹੀਂ ਆਉਂਦੀ ਜੀ, ਸਮੈਲ ਦੂਰ ਹੋ। ਇਹ ਚੀਜ਼ ਦਾ ਕਾਫੀ ਫਰਕ ਪੈ ਗਿਆ, ਹੋਰ ਅੱਜ ਦੇ ਸਮੇਂ ਦੀ ਗੱਲ ਕਰੀਏ ਤੇ ਜ਼ਮਾਨੇ ਦੇ ਕਹਿੰਦੇ ਵੀ ਹਿਸਾਬ ਨਾਲ ਕੰਮ ਬਦਲ ਗਿਆ, ਕੀ ਖਾਸ ਖਾਸ ਗੱਲ ਜੁੱਤੀ ਦੱਸੋ ਸਮਝ? ਜਿਵੇਂ ਇਹ ਲੇਡੀ ਜੁੱਤੀਆਂ ਨੇ, ਇਹ ਕਾਫੀ ਡਿਜ਼ਾਈਨਦਾਰ, ਪਹਿਲਾਂ ਤਾਂ ਸਿੰਪਲ ਆਉਂਦੀ ਸੀ ਨਾ, ਹੁਣ ਕਾਫੀ ਡਿਜ਼ਾਈਨਦਾਰ ਆਉਣ ਲੱਗ ਗਈਆਂ। ਹਾਂਜੀ, ਕਿਵਾਂ ਜੁੱਤੀਆਂ ਪਈਆਂ ਨੇ, ਕਾਫੀ ਡਿਜ਼ਾਈਨਦਾਰ ਨੇ ਡਿਜ਼ਾਈਨ, ਇਹ ਮਤਲਬ ਚਮੜੇ ਦੀਆਂ ਨੇ, ਕਾਹਦੀਆਂ ਬਣਦੀਆਂ ਨੇ? ਇਹ ਮਤਲਬ ਕੱਪੜੇ ਦੇ ਉੱਪਰ ਕਢਾਈ ਹੁੰਦੀ ਆ ਤੇ ਫਿਰ ਬਣਦੀਆਂ ਤਾਂ ਚਮੜੇ ਦੀ ਨੇ ਜੀ, ਇਹ ਕੱਪੜੇ ਦੇ ਉੱਪਰ ਕਢਾਈ ਹੁੰਦੀ ਆ, ਜਿਸ ਤਰ੍ਹਾਂ ਡਿਜ਼ਾਈਨ ਦੀ ਡਿਮਾਂਡ ਹੁੰਦੀ ਆ ਉਸ ਤਰ੍ਹਾਂ ਦੀਆਂ ਕਢਾਈਆਂ ਚੱਲਦੀਆਂ ਨੇ। ਆਹ ਦੇਖੋ ਸਾਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਆਪਣੇ ਕੋਲ। ਵੈਸੇ ਜਿਵੇਂ ਗੱਲ ਕਰੀਏ ਤਾਂ ਨਾ ਅੱਜ ਕੱਲ੍ਹ ਦੇਖਦਾ ਜ਼ਮਾਨਾ, ਜਦ ਗਾਹਕ ਚਮਕਦੀ ਚੀਜ਼ ਨੂੰ ਵੱਧ ਪਸੰਦ ਕਰਦਾ, ਜ਼ਿਆਦਾ ਚਮਕਦਾਰ ਹੋਵੇ, ਕਿ ਕੁਆਲਿਟੀ ਦੇਖਦਾ ਅੱਜ ਵੀ ਵਿੱਚ ਵਿੱਚ ਲੋਕ? ਅਸਲ ਜਿਹਦਾ ਮੇਨ ਤਾਂ ਕੁਆਲਿਟੀ ਦੇਖਦੇ ਨੇ ਜੀ, ਦੁਨੀਆ ਸਿਆਣੀ ਅੱਜ ਕੱਲ੍ਹ। ਹਾਂਜੀ ਹਾਂਜੀ, ਅੱਜ ਕੱਲ੍ਹ ਦਾ ਯੂਟਿਊਬ ਸੱਤ ਮਰਗੇ ਵਾਲਾ ਦੇਖ ਕੇ ਪਹਿਲਾਂ ਆਉਂਦਾ ਵੀ, ਲੇਕਿਨ ਸਾਡੇ ਕੋਲ ਕੁਆਲਿਟੀ ਵੀ ਮਿਲੂਗੀ ਔਰ ਤੁਹਾਨੂੰ ਵਧੀਆ ਚਮਕਦਾਰ ਵੀ ਮਿਲੂਗੀ, ਇਹ ਚੀਜ਼ ਦਾ ਫਰਕ। ਹਾਂਜੀ, ਸੋ ਜ਼ਰੂਰ ਤੁਸੀਂ ਜ਼ਰੂਰ ਆਪਣੇ ਕਮੈਂਟਸ ਬਾਕਸ ਵਿੱਚ ਇਹ ਦੱਸੋ ਵੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਅਗਰ ਤੁਸੀਂ ਵੀ ਚਾਹੁੰਦੇ ਹੋ ਐਡਜਸਟਮੈਂਟ ਕਰਨਾ, ਇੱਕ ਵਧੀਆ ਤਰੀਕਾ ਕਹਿ ਦਈਏ ਪੰਜਾਬ ਦੇ ਵਿੱਚ, ਤੁਸੀਂ ਚਾਂਦੀ ਦੀ ਜਾਂ ਸੋਨੇ ਦੀ ਜੁੱਤੀ ਬਣਾ ਕੇ ਤੁਸੀਂ ਆਪਣੇ ਪੈਰਾਂ ਦਾ ਸ਼ਿੰਗਾਰ ਬਣਾ ਸਕਦੇ ਹੋ, ਜਾਂ ਵਿਆਹ ਸ਼ਾਦੀਆਂ ਵਿੱਚ ਵੀ ਸਪੈਸ਼ਲ, ਜਾਂ ਆਪਣੇ ਬੱਚਿਆਂ ਲਈ ਵੀ ਜਿਹੜਾ ਕਿ ਚਾਂਦੀ ਦੀ ਜੁੱਤੀ ਤੁਸੀਂ ਬਣਵਾ ਸਕਦੇ ਹੋ। ਧੰਨਵਾਦ।